ਕਿਸਾਨ ਦੀਆਂ ਉਮੀਦਾਂ ਤੇ ਇੱਕ ਵਾਰ ਫਿਰ ਤੋਂ ਪਾਣੀ ਫਿਰਿਆ। ਦੱਸ ਦਈਏ ਕਿ ਬਿਜਲੀ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਕਿਸਾਨ ਦੀ ਕਈ ਏਕੜ ਫਸਲ ਸੜ ਕੇ ਸਵਾਹ ਹੋ ਗਈ ਹੈ। ਕਰਜ਼ਾ ਲੈ ਕੇ ਇਹ ਖੇਤ ਠੇਕੇ ਤੇ ਲਿਆ ਸੀ, ਪਰ ਬਿਜਲੀ ਦੀ ਤਾਰ ਟੁੱਟਣ ਦੇ ਕਾਰਨ ਕਿਹਾ ਜਾ ਰਿਹਾ ਕਿ ਖੜੀ ਕਣਕ ਦੀ ਫਸਲ ਅੱਗ ਦੀ ਲਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਸਾਰੀ ਫਸਲ ਸੜ ਕੇ ਸਵਾਹ ਹੋ ਗਈ ਹੈ ਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਮੌਕੇ ਦੇ ਉੱਤੇ ਪਿੰਡ ਦੇ ਲੋਕਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰ ਕਿਹਾ ਜਾ ਰਿਹਾ ਕਿ ਜਦੋਂ ਲੋਕਾਂ ਨੇ ਅੱਗ ਬੁਝਾ ਲਈ ਤਾਂ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਪਹੁੰਚਦੀ ਹੈ। ਤਾਂ ਦੱਸ ਦਈਏ ਕਿ ਇਸ ਦੌਰਾਨ ਤਸਵੀਰਾਂ ਵੀ ਅੱਗ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੋਕ ਜੋ ਦਰਖਤਾਂ ਦੇ ਟਾਹਣੇ ਨੇ ਉਹ ਵੀ ਤੋੜ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਜੋ ਕਿਸਾਨ ਦੀ ਫਸਲ ਦਾ ਬਚਾਅ ਹੋ ਸਕੇ। ਪਰ ਕਿਹਾ ਜਾ ਰਿਹਾ ਹੈ ਕਿ ਕਰੀਬ 3 ਏਕੜ ਦੇ ਕਰੀਬ ਫਸਲ ਸੜ ਕੇ ਸਵਾਹ ਹੋ ਗਈ ਹੈ। ਖੂਨ ਪਸੀਨੇ ਦੇ ਨਾਲ ਇਸ ਫਸਲ ਦੀ ਰਾਖੀ ਕੀਤੀ ਸੀ, ਇਸ ਫਸਲ ਨੂੰ ਸਿੰਚਿਆ ਸੀ ਅਤੇ ਹੁਣ ਇਹੀ ਫਸਲ ਜਦੋਂ ਕਮਾਈ ਦਾ ਟਾਈਮ ਆਇਆ ਤਾਂ ਉਸ ਤੋਂ ਪਹਿਲਾਂ ਹੀ ਇਸ ਨੂੰ ਅੱਗ ਲੱਗ ਗਈ। ਹਾਲਾਂਕਿ ਕਿਸਾਨ ਦੇ ਵੱਲੋਂ ਸੜੀ ਹੋਈ ਫਸਲ ਨੂੰ ਹੱਥ ਦੇ ਵਿੱਚ ਚੱਕ ਕੇ ਭਰੇ ਮਨ ਦੇ ਨਾਲ ਵੇਖਿਆ ਜਾ ਰਿਹਾ ਕਿ ਸ਼ਾਇਦ ਇਸੀ ਫਸਲ ਤੋਂ ਉਸਨੂੰ ਉਮੀਦ ਸੀ ਕਿ ਘਰ ਦੇ ਸਾਰੇ ਕੰਮ ਚੱਲਣਗੇ, ਪਰ ਇਹੀ ਫਸਲ ਜੋ ਹੈ ਸੜ ਕੇ ਸਵਾਹ ਹੋ ਗਈ ਹੈ। ਤਾਂ ਦਾਦਰੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪੁੱਤਾਂ ਵਾਂਗ ਪਾਲੀ ਹੋਈ ਕਣਕ ਦੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਬਿਜਲੀ ਵਿਭਾਗ ਦੀ ਲਾਪਰਵਾਹੀ ਕਹੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਰਹੀ ਹੈ। ये 2.5 किला जमीन गेहूँ बोया था, माड़ बाटन जमीन ली थी, उधार में बवाई बुआई का पैसा से एरिया बढ़ गई, बिजली विभाग की लापरवाही थी। ये मारा तो दाना को रावी को नहीं मारा, तो बाट देखे था बने के, तो भाई सरकार के करे तो दे सकते नहीं, मारा तो भूखा मरण करा हो डांगरान फूस नहीं। ये उनने तो छत्ते लग गई भाई, छोड़ के बिजली रिया तार टूट के ना रो लग गई। ये भाई ने बिजली महकमे तो कोई कम कहनी हो कौन जे कोई किसान के दो तार लग गयो पाजिया तो उसके तो लाखों रुपया जुर्मानो ला दे रही, मारा लाखों रुपया उजाड़ कर दियो, बुरी स्थिति में फंसा दिया। पहली ये कमजोर की हालत थी, कर जो पहली उतरने में नहीं आ रहे थो, ये भी फसल के ऊपर बैठा था या और बड़की आज जी उनको भाई को राह कौन रहे हो मारो तो कति सारो खेत वो अगर ये किला था ये भी माल बाटन लेकिन महंगा माल मेरे जिंदगी। ਕਿਸਾਨ ਦੀਆਂ ਉਮੀਦਾਂ ਤੇ ਇੱਕ ਵਾਰ ਫਿਰ ਤੋਂ ਪਾਣੀ ਫਿਰਿਆ। ਦੱਸ ਦਈਏ ਕਿ ਬਿਜਲੀ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਕਿਸਾਨ ਦੀ ਕਈ ਏਕੜ ਫਸਲ ਸੜ ਕੇ ਸਵਾਹ ਹੋ ਗਈ ਹੈ। ਕਰਜ਼ਾ ਲੈ ਕੇ ਇਹ ਖੇਤ ਠੇਕੇ ਤੇ ਲਿਆ ਸੀ, ਪਰ ਬਿਜਲੀ ਦੀ ਤਾਰ ਟੁੱਟਣ ਦੇ ਕਾਰਨ ਕਿਹਾ ਜਾ ਰਿਹਾ ਕਿ ਖੜੀ ਕਣਕ ਦੀ ਫਸਲ ਅੱਗ ਦੀ ਲਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਸਾਰੀ ਫਸਲ ਸੜ ਕੇ ਸਵਾਹ ਹੋ ਗਈ ਹੈ ਤੇ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਮੌਕੇ ਦੇ ਉੱਤੇ ਪਿੰਡ ਦੇ ਲੋਕਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਪਰ ਕਿਹਾ ਜਾ ਰਿਹਾ ਕਿ ਜਦੋਂ ਲੋਕਾਂ ਨੇ ਅੱਗ ਬੁਝਾ ਲਈ ਤਾਂ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਪਹੁੰਚਦੀ ਹੈ। ਤਾਂ ਦੱਸ ਦਈਏ ਕਿ ਇਸ ਦੌਰਾਨ ਤਸਵੀਰਾਂ ਵੀ ਅੱਗ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੋਕ ਜੋ ਦਰਖਤਾਂ ਦੇ ਟਾਹਣੇ ਨੇ ਉਹ ਵੀ ਤੋੜ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਤਾਂ ਜੋ ਕਿਸਾਨ ਦੀ ਫਸਲ ਦਾ ਬਚਾਅ ਹੋ ਸਕੇ। ਪਰ ਕਿਹਾ ਜਾ ਰਿਹਾ ਹੈ ਕਿ ਕਰੀਬ 3 ਏਕੜ ਦੇ ਕਰੀਬ ਫਸਲ ਸੜ ਕੇ ਸਵਾਹ ਹੋ ਗਈ ਹੈ। ਖੂਨ ਪਸੀਨੇ ਦੇ ਨਾਲ ਇਸ ਫਸਲ ਦੀ ਰਾਖੀ ਕੀਤੀ ਸੀ, ਇਸ ਫਸਲ ਨੂੰ ਸਿੰਚਿਆ ਸੀ ਅਤੇ ਹੁਣ ਇਹੀ ਫਸਲ ਜਦੋਂ ਕਮਾਈ ਦਾ ਟਾਈਮ ਆਇਆ ਤਾਂ ਉਸ ਤੋਂ ਪਹਿਲਾਂ ਹੀ ਇਸ ਨੂੰ ਅੱਗ ਲੱਗ ਗਈ। ਹਾਲਾਂਕਿ ਕਿਸਾਨ ਦੇ ਵੱਲੋਂ
ਸੜੀ ਹੋਈ ਫਸਲ ਨੂੰ ਹੱਥ ਦੇ ਵਿੱਚ ਚੱਕ ਕੇ ਭਰੇ ਮਨ ਦੇ ਨਾਲ ਵੇਖਿਆ ਜਾ ਰਿਹਾ ਕਿ ਸ਼ਾਇਦ ਇਸੇ ਫਸਲ ਤੋਂ ਉਸਨੂੰ ਉਮੀਦ ਸੀ ਕਿ ਘਰ ਦੇ ਸਾਰੇ ਕੰਮ ਚੱਲਣਗੇ, ਪਰ ਇਹੀ ਫਸਲ ਜੋ ਹੈ ਸੜ ਕੇ ਸੁਆਹ ਹੋ ਗਈ ਹੈ। ਤਾਂ ਦਾਦਰੀ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਪੁੱਤਾਂ ਵਾਂਗ ਪਾਲੀ ਹੋਈ ਕਣਕ ਦੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਬਿਜਲੀ ਵਿਭਾਗ ਦੀ ਲਾਪਰਵਾਹੀ ਕਹੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਰਹੀ ਹੈ। ये 2.5 किलो जमीन गेहूँ बोया था, माड़ बाटन जमीन ली थी, उधार में बवाई बुआई का पैसा से यूरिया बढ़ गई, बिजली विभाग की लापरवाही थी। ये मारा तो दाना को राबी को नहीं मारा, तो बाट देखा था बने के, तो भाई सरकार के करे तो दे सकते नहीं, मारा तो भूखा मरण को राह डांगरान फूस नहीं। ये उनने तो छत एक लग गई भाई, छोड़ के बिजली रिया तार टूट के ना रो लग गई। ये भाई ने बिजली महकमे तो कोई कम कहनी हो कौन जे कोई किसान के दो तार लग गयो पा जा तो उसके तो लाखों रुपया जुर्मानो ला दे रही, मारा लाखों रुपया उजाड़ कर दियो, बुरी स्थिति में फंसा दिया। पहली ये कमजोर के हालत थी, कर जो पहली उतरने में नहीं आ रहे थो, ये भी फसल के ऊपर बैठा था या और बल्कि उनको भाई को राह कौन रहे हो मारो तो कति सारो खेत हो गए। ये किला था, ये भी माड़ बाटन लेकिन महंगा माड़ मेरे जिद